के सर्कल रमदास के प्रधान सरदार इंद्रजीत सिंह जी रंधावा सबका कौंसलर अर्ज करता जी वाहगुरू का खालसा वाहगुरू जी की फतेह। जिथे अज तुसी वधाई दे पात्र हो कि तुसी अकाली दल बादल दे सर्कल प्रधान रमदास दे सर्कल प्रधान नियुक्त किए गए हो, नाल दी नाल ही अज चोणां भी जिहड़ियां आ नगर कौंसल दियां वो सरकारां वल्लों अनाउंस कर दित्तियां गईआं आ, वो जिहड़ियां चोणां आ रहीआं आ उहनां दे विच तुसी अकाली दल वल्लों की महसूस करदे हो कि अकाली दल की की कारगुजारी जिहड़ी आ वो इस समय रहेगी? सब तो पहला मैं तालुपरा साहब मैंने बधाई दी है, मैं तुहाडा बहुत बहुत धन्यवाद करदा, इतने तुहाडा धन्यवाद करदा, उत्थे मैं हाईकमांड का भी धन्यवाद करदा कि जिन्होंने मैनू ये माण बख्शिया और मेरे ते विश्वास प्रगट किया और मैं उन्होंने विश्वास में बरकरार रखते हुए पूरी मेहनत के नाल इस जिम्मेवारी तन दे निभाने की पूरी कोशिश करांगा। सब तो पहला तुहाडा बहुत बहुत धन्यवाद जी। हाँ, दूसरी गल यह है कि जिहड़ा नगर कौंसल रमदास की इलैक्शन जी अनाउंस कर दी गई है सरकार वालों, भावें जिहड़ियां इलैक्शन कमीशन वालों तरीकां अजे निश्चित नहीं कीतियां गईयां जी जी, उहदे संबंध विच जिहड़ियां सारियां ही पार्टियां ने उन्होंने अपने अपने प्रचार जिहड़ा वो शुरू कर दिता तकरीबन। बिल्कुल, जिसों तक श्रोमणी अकाली दल का सवाल है, पिछले पाँच साल जी साड़ी सरकार के दौरान कमेटी जी श्रोमणी अकाली दल की सरदार अमरपाल सिंह जी बोनी की अगुवाई जी बनी सी जी, वो सिर्फ सानू 2 साल काम करने का मौका मिलया। ठीक है, 2 साल काम करने के नाल उस तो बाद सरकार जी चेंज हो गई, अकाली अपना कांग्रेस की सरकार आ गई जी। सानू सिर्फ 2 साल श्रोमणी अकाली दल की सरकार वेले काम करने का जिहड़ा मौका मिले जी, और अहीं क्योंकि जिहड़ी कमेटी आ इह पिछले 70 साल लगातार इको परिवार के कोल रही है जी, और कह लो कि कांग्रेस के कोल ही रही है, उन्होंने रमदास का कोई विकास नहीं किया, और पिछले 5 सालों के जो सानू 2 साल मिले काम करन दे जी, उहदे विच अहीं पूरा कोई भी काम इहो जिहा नहीं छड्डिया जिस च अहीं काम ना किया। अपना रंधावा साहब जिथे अज गल असी विकास की करते हैं, तुसी हुणे गल कीती आ कि 70 साल तो लगातार एक परिवार के कोल जिहड़ी आ ये रमदास नगर कौंसल जिहड़ी आ रही आ, ठीक है, उन्हां दे कोल कम सीगा, तुहाडे कोल पिछले 2 साल जिहड़े आ अकाली दल बादल दी जदों सरकार रही आ उन्हां दे टाइम दे विच तुसी कौंसलर रहे हो, पर बार बार जदों चोणां आउंदियां आ अज भी ये गल बार बार कही जा रही आ कि रमदास नगर पालिका दे विच पिछले 5 साल दे उत्तों जिहड़ा आ अकाली दल ने कोई कारगुजारी नहीं कीती, कोई कारगुजारी नहीं कीती, ये कांग्रेस दा तुहाडे उत्ते बड़ा वड्डा दोष लग रहा। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਕਾਂਗਰਸ ਪਾਰਟੀ ਇਸ ਗੱਲ ਦਾ ਤੁਹਾਡੇ ਉੱਤੇ 5 ਸਾਲ ਦਾ ਦੋਸ਼ ਲਾ ਰਹੀ ਹੈ ਕਿ ਉਹ ਸਹੀ ਆ ਕਿ ਗਲਤ ਆ? ਜਿੱਥੋਂ ਤੱਕ ਵਿਕਾਸ ਦੀ ਜਿੱਥੋਂ ਤੱਕ ਕਾਂਗਰਸ ਦੀ ਗੱਲ ਹੈ ਜੀ, ਉਹ ਦੋਸ਼ ਲਾਉਂਦੀ ਆ ਔਰ ਜਿਹੜੀ ਕਾਂਗਰਸ 'ਤੇ ਹਮੇਸ਼ਾ ਹੀ ਦੋਸ਼ ਲਾਉਂਦੀ ਆਈ ਆ ਜੀ, ਜਿਨ੍ਹਾਂ ਨੇ ਆਪ ਕੁਛ ਨਹੀਂ ਕਰਨਾ ਹੁੰਦਾ ਉਹ ਕਿਸੇ 'ਤੇ ਦੋਸ਼ ਲਾਉਣਾ ਹੀ ਉਹਨਾਂ ਦਾ ਕੰਮ ਰਹਿ ਜਾਂਦਾ। ਜਿੱਥੋਂ ਤੱਕ ਆਪਣਾ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਆ, ਜਿਹੜੀ ਸਾਡੀ ਕਮੇਟੀ ਦੇ ਵਿੱਚ ਜਿਹੜੇ ਕੰਮ ਹੋਏ ਆ ਉਹਦੇ ਵਿੱਚ ਜਿੰਨੀਆਂ ਅਸੀਂ ਗਲੀਆਂ ਨਾਲੀਆਂ ਬਣਾਈਆਂ, ਸਟਰੀਟ ਲਾਈਟਾਂ ਬਣਾਈਆਂ, ਉਹ ਤੋਂ ਬਗੈਰ ਅਸੀਂ ਸਕੂਲ ਨੂੰ ਅਪਡੇਟ ਜਿਹੜਾ ਕੀਤਾ ਉਹਦੇ ਵਿੱਚ ਉਹਦੀ ਬਿਲਡਿੰਗ ਬਣਾਈ ਹੈ, ਫਿਰ ਸਟੇਡੀਅਮ ਬਣਾਇਆ, ਬੱਸ ਸਟੈਂਡ ਬਣਾਇਆ, ਪਟਵਾਰਖਾਨਾ ਬਣਾਇਆ ਜੀ, ਤਹਿਸੀਲ ਬਣਾਈ ਆ ਜੀ ਜੀ। ਹਾਂਜੀ, ਇਹ ਸਾਰੇ ਕੰਮ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੀ ਹੋਏ ਆ, ਔਰ ਕਾਂਗਰਸ ਨੂੰ ਹੁਣ 4 ਸਾਲ ਹੋ ਗਏ ਜੀ ਜੀ, 4 ਸਾਲਾਂ ਦੇ ਵਿੱਚ ਉਹਨਾਂ ਨੇ ਇੱਕ ਵੀ ਕੰਮ ਨਹੀਂ ਕੀਤਾ ਰਮਦਾਸ ਦੇ ਵਿੱਚ, ਵੀ ਜੇ ਕੋਈ ਉਹ ਕਹਿ ਦੇਣ ਵੀ ਇੱਕ ਵੀ ਕੰਮ ਇਹਨਾਂ ਨੇ ਕੋਈ ਕੀਤਾ। ਔਰ ਜਿਹੜਾ ਪ੍ਰਚਾਰ ਜਿੱਥੋਂ ਤੱਕ ਪ੍ਰਚਾਰ ਕਰਨ ਦੀ ਗੱਲ ਆ, ਪ੍ਰਚਾਰ ਝੂਠਾ ਪ੍ਰਚਾਰ ਕਰਨਾ ਉਹਨਾਂ ਦਾ ਫਿਤਰਤ ਆ ਔਰ ਉਹਨਾਂ ਦੇ ਤਜਰਬਾ ਵੀ ਇਸ ਗੱਲ ਦਾ ਹੈਗਾ, ਕਿਉਂਕਿ ਉਹਨਾਂ ਦੇ ਜਿਹੜੇ ਹਾਈ ਕਮਾਂਡ ਆ ਉਹ ਵੀ ਝੂਠ ਬੋਲ ਕੇ ਸੋਹਾਂ ਖਾ ਕੇ ਸਰਕਾਰ ਬਣਾਈ ਆ। ਜਿੱਥੋਂ ਤੱਕ ਸੋਹਾਂ ਖਾਣ ਦੀ ਗੱਲ ਆ ਜਾਂ ਪ੍ਰਚਾਰ ਕਰਨ ਦੀ ਗੱਲ ਆ, ਕਿਉਂਕਿ ਸੋਹਾਂ ਹਮੇਸ਼ਾ ਆਪਾਂ ਉਦੋਂ ਖਾਂਦੇ ਹਾਂ ਜਦੋਂ ਸਾਡੇ 'ਤੇ ਕੋਈ ਵਿਸ਼ਵਾਸ ਨਹੀਂ ਕਰਦਾ। ਬਿਲਕੁਲ, ਕਿਉਂਕਿ ਜਦੋਂ ਆਪਾਂ ਕਿਸੇ ਆਪਣਾ ਜਦੋਂ ਜਾਂਦੇ ਹਾਂ ਕਿਤੇ ਫੈਸਲੇ ਦੇ ਵਿੱਚ ਵੀ ਜਾਂਦੇ ਹਾਂ ਅਤੇ ਉਹ ਜਦੋਂ ਬੰਦਾ ਕਿਸੇ ਨੂੰ ਗਲਤ ਹੁੰਦਾ ਆ ਅਤੇ ਉਹ ਇਹ ਗੱਲ ਦੀ ਸਹੁੰ ਖਾਂਦਾ ਆ ਕਿ ਮੈਂ ਸਹੁੰ ਖਾਣ ਵਾਸਤੇ ਸਾਨੂੰ ਯਕੀਨ ਦਿਵਾਉਣਾ ਪੈਂਦਾ ਕਿ ਅਸੀਂ ਜਿਹੜਾ ਵਾ ਆਹ ਕੰਮ
ਕਰਾਂਗੇ ਜੀ ਜੀ ਔਰ ਯਕੀਨ ਸਹੁੰ ਖਾਣ ਦੀ ਉਦੋਂ ਲੋੜ ਪੈਂਦੀ ਜਦੋਂ ਸਾਡੇ 'ਤੇ ਕੋਈ ਵਿਸ਼ਵਾਸ ਨਹੀਂ ਕਰਦਾ ਇਹਦਾ ਮਤਲਬ ਕਿ ਸਰਕਾਰ ਕਾਂਗਰਸ ਸਰਕਾਰ 'ਤੇ ਕੋਈ ਵਿਸ਼ਵਾਸ ਨਹੀਂ ਸੀ ਕਰਦਾ ਇਸ ਕਰਕੇ ਉਹਨਾਂ ਨੂੰ ਸਹੁੰ ਖਾਣ ਦੀ ਲੋੜ ਪਈ ਜੀ ਹੁਣ ਵੀ ਇਹੋ ਕੰਮ ਚੱਲ ਰਿਹਾ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਗੁੰਮਰਾਹ ਕਰਕੇ ਲੋਕਾਂ ਦੀਆਂ ਵੋਟਾਂ ਲੈਣਾ ਚਾਹੁੰਦੇ ਆ ਜਿੱਥੋਂ ਤੱਕ ਕੰਮਾਂ ਦੀ ਗੱਲ ਆ ਜੀ ਜੀ ਇਹਨਾਂ ਨੇ ਜਿਹੜਾ ਕੰਮ ਕੀਤੇ ਆ ਪਿਛਲੇ 4 ਸਾਲਾਂ ਦੀ ਸਰਕਾਰ ਜਦੋਂ ਬਣੀ ਹੈ ਇਹਨੇ ਕਿਸੇ ਦੀ ਇਹਨਾਂ ਨੇ ਪੈਨਸ਼ਨ ਨਹੀਂ ਰਹਿਣ ਦਿੱਤੀ ਕਿਸੇ ਦਾ ਇਹਨਾਂ ਨੇ ਨੀਲੇ ਕਾਰਡ ਦੇ ਜਿਹੜੇ ਰਾਸ਼ਨ ਕਾਰਡ ਜਿੱਥੇ ਰਾਸ਼ਨ ਮਿਲਦਾ ਸੀ ਉਹ ਰਾਸ਼ਨ ਕਾਰਡ ਇਹਨਾਂ ਨੇ ਕੱਟ ਦਿੱਤੇ ਆ ਫਿਰ ਆ ਜਿਹੜੇ ਗਰੀਬ ਆਪਣਾ ਲੋਕਾਂ ਦੇ ਜਿਹੜੇ ਆਪਾਂ ਮਕਾਨ ਪਾਸ ਕਰਾਏ ਸੀਗੇ ਤਕਰੀਬਨ 400 ਮਕਾਨ ਜਿਹੜਾ ਰਮਦਾਸ ਦੇ ਵਿੱਚ ਪਾਸ ਹੋਇਆ ਸੀ ਜਿਨ੍ਹਾਂ ਦੇ ਪੈਸੇ ਵੀ ਨਗਰ ਕੌਂਸਲ ਦੇ ਖਾਤੇ 'ਚ ਆ ਗਏ ਆ ਠੀਕ ਹੈ ਔਰ ਇਹ ਉਹਨਾਂ ਨੂੰ ਹੁਣ ਜਲੀਲ ਕਰ ਕਰਕੇ ਕਿ ਤੁਸੀਂ ਸਾਨੂੰ ਵੋਟਾਂ ਪਾਓਗੇ ਫਿਰ ਹੀ ਤੁਹਾਨੂੰ ਤੁਹਾਡੇ ਖਾਤੇ 'ਚ ਪੈਸੇ ਪਾਉਣੇ ਆ ਔਰ ਉਹਨਾਂ ਨੂੰ ਜਲੀਲ ਕਰ ਕਰਕੇ ਇੱਕ ਇੱਕ ਦੋ ਦੋ ਬੰਦਿਆਂ ਨੂੰ ਜਿਹੜੇ ਆ ਉਹ ਜਿੰਨਾ ਚਿਰ ਮੰਨਦੇ ਨਹੀਂ ਉਹਨਾਂ ਚਿਰ ਉਹਨਾਂ ਦੇ ਖਾਤੇ 'ਚ ਪੈਸੇ ਨਹੀਂ ਪਾਉਂਦੇ ਔਰ 400 ਬੰਦੇ ਨੂੰ ਜਿਨ੍ਹਾਂ ਦੇ ਆਪਾਂ ਪਾਸ ਕਰਾਏ ਸੀ ਪੈਸੇ ਜੀ ਜੀ ਠੀਕ ਹੈ ਉਹਦੇ ਵਿੱਚੋਂ ਮੇਰਾ ਖਿਆਲ ਹੈ 50 ਕੁ ਬੰਦਿਆਂ ਨੂੰ ਜੇ ਇਹਨਾਂ ਨੇ ਪੈਸੇ ਵਾਪਸ ਉਹਨਾਂ ਦੇ ਖਾਤਿਆਂ 'ਚ ਪਾਏ ਉਹ ਵੀ ਇੱਕ ਇੱਕ ਕਿਸ਼ਤ ਪਾਈ ਹੈ ਔਰ ਇਹ ਮਤਲਬ ਗੁੰਮਰਾਹ ਕਰਕੇ ਦਬਾਅ ਦੀ ਨੀਤੀ ਦੇ ਨਾਲ ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਆ ਉਸ ਤਰ੍ਹਾਂ ਇਹਨਾਂ ਦੇ ਪੱਲੇ ਕੁਛ ਆਪਣੇ ਇੰਦਰਜੀਤ ਜੀ ਤੁਸੀਂ ਜਿੱਥੇ ਪ੍ਰਧਾਨ ਵੀ ਬਣੇ ਹੋ ਜਿੱਥੇ ਤੁਸੀਂ ਅੱਜ ਕਾਂਗਰਸ ਦੀਆਂ ਨੀਤੀਆਂ ਬਾਰੇ ਵੀ ਬੜੇ ਵਿਸਤਾਰਤਾਪੂਰਕ ਦੱਸਿਆ ਵੀ ਆ ਕਿ ਬਈ ਇਹਨਾਂ ਨੇ ਲਗਾਤਾਰ ਝੂਠੀਆਂ ਸਹੁੰਆਂ ਵੀ ਖਾਧੀਆਂ ਆ ਝੂਠੀਆਂ ਸਹੁੰਆਂ ਦੇ ਬਲਬੂਤੇ 'ਤੇ ਸਰਕਾਰ ਬਣਾਈ ਆ ਹੁਣ ਵੀ ਉਹ ਤੁਹਾਡੇ ਉੱਤੇ ਅਗਾਏ ਬਗਾਏ ਅਕਾਲੀ ਦਲ ਦੇ ਉੱਤੇ ਇਲਜ਼ਾਮ ਲਾਉਂਦੇ ਆ ਚਲੋ ਇਸ ਤਰ੍ਹਾਂ ਦੇ ਅਤੇ ਇਸ ਤਰ੍ਹਾਂ ਦੀਆਂ ਗੱਲਾਂ ਇੱਕ ਦੂਸਰੇ ਉੱਤੇ ਇਲਜ਼ਾਮ ਲੱਗਦੇ ਰਹਿੰਦੇ ਆ ਹੁਣ ਜਿਹੜੀ ਮੇਨ ਇੱਕ ਗੱਲ ਆ ਕਿ ਜਿਹੜੀਆਂ ਹੁਣ ਇਲੈਕਸ਼ਨ ਹੋਣੀਆਂ ਆ ਉਹ ਇਹਦੀ ਪ੍ਰਧਾਨਗੀ 'ਤੇ ਲਗਭਗ ਜਿਹੜੀ ਆ ਇੱਥੇ ਨਗਰ ਕੌਂਸਲ ਰਮਦਾਸ ਦੀ ਜਦੋਂ ਚੋਣ ਹੋਣੀ ਆ ਉਹ ਤੁਹਾਡੀ ਅਗਵਾਈ ਦੇ ਹੇਠ ਲੜੀਆਂ ਜਾ ਰਹੀਆਂ ਕਿ ਕਿਸੇ ਹੋਰ ਦੀ ਅਗਵਾਈ ਹੇਠ ਲੜੀਆਂ ਜਾਣਗੀਆਂ ਨਗਰ ਕੌਂਸਲ ਰਮਦਾਸ ਦੀ ਜਿਹੜੀ ਇਲੈਕਸ਼ਨ ਹੈ ਜੀ ਉਹ ਸਾਡੇ ਜਿਹੜੇ ਹਲਕਾ ਦੇ ਇੰਚਾਰਜ ਨੇ ਸਰਦਾਰ ਅਮਰਪਾਲ ਸਿੰਘ ਜੀ ਪੌਨੀ ਉਹਨਾਂ ਦੀ ਅਗਵਾਈ ਦੇ ਵਿੱਚ ਆਪਾਂ ਲੜਾਂਗੇ ਔਰ ਵਿਕਾਸ ਦੇ ਮੁੱਦੇ 'ਤੇ ਲੜਾਂਗੇ ਜਿੰਨਾ ਵਿਕਾਸ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਵੇਲੇ ਇਹ ਸ਼੍ਰੋਮਣੀ ਕਮੇਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਜਦੋਂ ਬਣੀ ਉਹਦੀ ਰਹਿਨੁਮਾਈ ਹੇਠ ਸਾਡੇ ਪ੍ਰਧਾਨ ਜੀ ਦੀ ਰਹਿਨੁਮਾਈ ਹੇਠ ਜਿੰਨਾ ਵਿਕਾਸ ਹੋਇਆ ਵਾ ਉਸੇ ਵਿਕਾਸ ਦੇ ਮੁੱਦੇ 'ਤੇ ਕਿਉਂਕਿ ਸਾਨੂੰ ਦੱਸਣ ਦੀ ਲੋੜ ਨਹੀਂ ਕਿਉਂਕਿ ਸਾਡਾ ਵਿਕਾਸ ਜਿਹੜਾ ਉਹ ਆਪ ਬੋਲਦਾ ਔਰ ਉਸ ਵਿਕਾਸ ਦੇ ਮੁੱਦੇ 'ਤੇ ਆਪਾਂ ਨਗਰ ਕੌਂਸਲ ਦੀ ਇਲੈਕਸ਼ਨ ਲੜਾਂਗੇ ਵੀ ਔਰ ਸ਼ਾਨ ਦੇ ਨਾਲ ਜਿੱਤਾਂਗੇ ਵੀ ਆਪਣੀ ਨਗਰ ਕੌਂਸਲ ਦੀ ਜਿਹੜੀ ਆ ਪ੍ਰਧਾਨਗੀ ਦੀ ਜਿਹੜੀ ਚੋਣ ਆ ਜਿਹੜਾ ਇੱਥੋਂ ਦੀ ਪੂਰੀ ਪ੍ਰੋਪਰ ਜਿਹੜੀ ਆ ਜਿੱਤ ਜਿਹੜੀ ਆ ਉਹ ਤੁਸੀਂ ਯਕੀਨੀ ਸਮਝਦੇ ਹੋ ਕਿ ਇੱਥੇ ਯਕੀਨੀ ਜਿੱਤ ਜਿਹੜੀ ਆ ਅਕਾਲੀ ਦਲ ਦੀ ਹੋਊਗੀ 100% ਰਮਦਾਸ ਦੇ ਲੋਕ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਪਿਛਲੇ ਕੀਤੇ ਕੰਮਾਂ ਦੇ ਨੂੰ ਸ਼ਲਾਘਾ ਕਰ ਰਹੇ ਆ ਔਰ ਹਮੇਸ਼ਾ ਹੀ ਉਹਨਾਂ ਦੇ ਨਾਲ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਰਦਾਰ ਅਮਰਪਾਲ ਸਿੰਘ ਦੀ ਬੋਲੀ ਦੀ ਵਾਹੀ 'ਚ ਜਿਹੜੀ ਇਲੈਕਸ਼ਨ ਲੜੀ ਜਾਣੀ ਆ ਔਰ ਮਨ ਖੋਲ੍ਹ ਕੇ ਦਿਲ ਖੋਲ੍ਹ ਕੇ ਪੂਰੇ ਜੋਸ਼ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ ਔਰ ਮੈਨੂੰ ਉਮੀਦ ਆ ਕਿ ਸਾਰੀਆਂ ਦੀਆਂ ਸਾਰੀਆਂ ਸੀਟਾਂ 'ਤੇ ਆਪਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਸਰਦਾਰ ਅਮਰਪਾਲ ਸਿੰਘ ਜੀ ਬੋਨੀ ਜੀ ਦੀ ਅਗਵਾਈ 'ਚ ਆਪਾਂ ਪੂਰੀ ਜਿੱਤ ਪ੍ਰਾਪਤ ਕਰਾਂਗੇ ਚਲੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਕਿ ਤੁਸੀਂ ਆਪਣੇ ਉੱਤੇ ਲੱਗੇ ਜਿਹੜੇ ਆ ਜਿਹੜੀ ਕਾਂਗਰਸ ਸਰਕਾਰ ਕਾਂਗਰਸ ਦੇ ਨੁਮਾਇੰਦੇ ਵਾਰ ਵਾਰ ਜਿਹੜਾ ਤੁਹਾਡੇ ਉੱਤੇ ਇਹ ਗੱਲ ਕਰਦੇ ਆ ਕਿ ਅਕਾਲੀਆਂ ਨੇ ਕੋਈ ਵਿਕਾਸ ਨਹੀਂ ਕੀਤਾ ਤੁਸੀਂ ਆਮ ਲੋਕਾਂ ਨੂੰ ਇਹ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਆ ਬਹੁਤ ਬਹੁਤ ਤੁਹਾਡਾ ਧੰਨਵਾਦ ਫਤਿਹ ਅਰਜ਼ ਕਰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।